ਪੰਜਾਬ ਦੀ ਖੋਰ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਹੈ ਜਿੱਥੇ ਦਸੂਹਾ ਮੁੱਖ ਸੜਕ ਤੇ ਪੈਂਦੇ ਕਸਬੇ ਕੋਬਰਾ ਨੇੜੇ ਅੱਜ ਨਹਿਰ ਵਿਭਾਗ ਦੀ ਲਾਪਰਵਾਹੀ ਕਰਕੇ ਕਿਸਾਨਾਂ ਦੀ ਹੋਈ ਫਸਲ ਪਾਣੀ ਵਿੱਚ ਡੁੱਬ ਕੇ ਖਰਾਬ। ਦੱਸਿਆ ਜਾ ਰਿਹਾ ਹੈ ਕਿ ਪਿਛਲੇ 30 ਸਾਲਾਂ ਤੋਂ ਬੰਦ ਪਈ ਸਿੰਗੋਵਾਲ ਡਿਸਟ੍ਰੀਬਿਊਟਰ ਨਹਿਰ ਨੂੰ ਪੰਜਾਬ ਸਰਕਾਰ ਵੱਲੋਂ ਮੁੜ ਚਾਲੂ ਕੀਤਾ ਗਿਆ ਸੀ, ਪਰ ਨਹਿਰ ਵਿਭਾਗ ਦੀ ਲਾਪਰਵਾਹੀ ਕਰਕੇ ਕੰਮ ਪੂਰਾ ਸਿਰੇ ਨਾ ਚਾੜਿਆ ਗਿਆ, ਜਿਸ ਕਰਕੇ ਨਹਿਰ ਵੱਲੋਂ ਆਉਂਦੇ ਹੋਏ ਪਾਣੀ ਨੇ ਕਿਸਾਨਾਂ ਦੀਆਂ ਫਸਲਾਂ ਨੂੰ ਕਰ ਦਿੱਤਾ ਤਬਾਹ। ਜਾਣਕਾਰੀ ਮੁਤਾਬਿਕ ਤਰਸੇਮ ਠਾਕੁਰ ਕਿਸਾਨ ਵੱਲੋਂ ਦੱਸਿਆ ਗਿਆ ਕਿ ਉਹਨਾਂ ਇਸ ਬਾਰੇ 2-3 ਵਾਰ ਨਹਿਰ ਵਿਭਾਗ ਨਾਲ ਗੱਲ ਕੀਤੀ ਹੈ, ਪਰ ਉਹ ਹਮੇਸ਼ਾ ਨਜ਼ਰਅੰਦਾਜ਼ ਕਰਦੇ ਹਨ ਜਾਂ ਫਿਰ ਉਹਨਾਂ ਦਾ ਫੋਨ ਨਹੀਂ ਉਠਾਉਂਦੇ। ਇਸੇ ਨਾਲ ਹੀ ਕਿਸਾਨ ਗੁਰਦੀਪ ਸਿੰਘ ਅਤੇ ਹੋਰ ਕਿਸਾਨਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਦੀ ਵੀ ਫਸਲ ਬਰਬਾਦ ਹੋ ਗਈ ਹੈ, ਜਿਸ ਕਰਕੇ ਉਹਨਾਂ ਦਾ ਭਾਰੀ ਨੁਕਸਾਨ ਹੋਇਆ। ਕਿਸਾਨਾਂ ਨੇ CM ਭਗਵੰਤ ਮਾਨ ਨੂੰ ਗੁਜ਼ਾਰਿਸ਼ ਕਰਦੇ ਕਿਹਾ ਕਿ ਉਹਨਾਂ ਨੂੰ ਨੁਕਸਾਨ ਹੋਈ ਫਸਲ ਦਾ ਮੁਆਵਜ਼ਾ ਚਾਹੀਦਾ ਹੈ ਅਤੇ ਲਾਪਰਵਾਹ ਨਹਿਰ ਵਿਭਾਗ ਦੇ ਕਰਮਚਾਰੀਆਂ 'ਤੇ ਵੀ ਐਕਸ਼ਨ ਲਿੱਤਾ ਜਾਵੇ। ਮੇਰਾ ਨਾਮ ਤਰਸੇਮ ਕੁਮਾਰ ਹੈ ਜੀ। ਤਰਸੇਮ ਕੁਮਾਰ ਜੀ, ਕੀ ਸਮੱਸਿਆ ਤੁਹਾਨੂੰ ਆ ਰਹੀ ਹੈ ਹੁਣ ਅੱਜ? ਪਿੰਡ ਮੇਰਾ ਜੀਓ ਚੱਕ ਹੈ ਜੀ, ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ। ਸਮੱਸਿਆ ਇਹ ਹੈ ਜੀ, ਇਹ ਪਾਣੀ ਦਾ ਜਿਹੜਾ ਨਿਕਾਸ ਹੈ ਨਾ, ਕੋਈ ਇਹਨਾਂ ਨੇ ਨਹੀਂ ਕੀਤਾ। ਸਾਡੇ ਖੇਤਾਂ ਤੱਕ ਲਿਆ ਕੇ ਇਹਨਾਂ ਨੇ ਨਹਿਰ ਬੰਦ ਕਰ ਦਿੱਤੀ ਅੱਗੇ ਅੱਗੇ ਕੋਈ ਨਿਕਾਸ ਨਹੀਂ ਇਹਨਾਂ ਨੇ ਕੀਤਾ। ਇਹ ਮੇਰੇ ਖਿਆਲ 4-5 ਵਾਰੀ ਪਾਣੀ ਛੱਡਿਆ ਇਹਨਾਂ ਨੇ। ਮੈਂ ਇਹਨਾਂ ਦੇ ਜੇਈ ਨੂੰ ਵੀ ਕਿਹਾ, ਇਹਨਾਂ ਦੇ ਪਟਵਾਰੀ ਨੂੰ ਵੀ ਕਿਹਾ, ਪਿਛਲੇ ਹਫ਼ਤੇ ਮੈਂ ਫੋਨ ਕੀਤਾ, ਉਸ ਤੋਂ ਪਿਛਲੇ ਹਫ਼ਤੇ ਮੈਂ ਕੀਤਾ, ਮੈਂ ਕਿਹਾ ਯਾਰ ਇਸ ਪਾਣੀ ਦਾ ਨਿਕਾਸ ਕਰ ਲਓ। ਤਾਂ ਮੈਨੂੰ ਪਿਛਲੀ ਵਾਰੀ ਜੇਈ ਕਹਿੰਦਾ ਵੀ ਮੈਂ ਆਖਿਆ ਨਾ JCB ਸਵੇਰੇ ਭੇਜ ਰਿਹਾ ਜੀ, ਅੰਕਿਤ ਜੇਈ ਆ ਉਹ, ਮੈਂ ਮੁਕੇਰੀਆਂ ਕੀਤਾ ਸੀਗਾ ਉਹਨੂੰ ਫੋਨ, ਲੇਕਿਨ ਉਸ ਉਹਦੇ ਕੰਨ 'ਤੇ ਜੂ ਨਹੀਂ ਰਹੀ। ਅੱਜ ਸਾਰਾ ਮੇਰਾ ਮੇਰੇ ਖਿਆਲ 4 ਕਿੱਲੇ ਦੀ ਝੋਨੇ ਦੀ ਅਸੀਂ ਤਾਂ ਫੇਰ ਕੇ ਰੱਖ ਦਿੱਤਾ ਜੀ। ਕਿੰਨਾ ਨੁਕਸਾਨ ਹੋਇਆ ਤੁਹਾਡਾ? ਦੇਖ ਲਓ 4 ਕਿੱਲੇ ਦੇ ਵਿੱਚ ਜੋ ਵੀ ਹੈ ਲਵਾਈ ਬੁਹਾਈ, ਮੈਨੂੰ ਤਾਂ ਦੁਬਾਰਾ ਨਵੇਂ ਸਿਰ ਤੋਂ ਲਵਾਉਣਾ ਪਏਗਾ। ਕਾਫੀ ਲੰਬੇ ਸਮੇਂ ਤੋਂ ਇਹ ਨਹਿਰ ਬੰਦ ਰਹੀ ਹੈ। ਹਾਂਜੀ, ਪਰ ਹੁਣ ਜਦੋਂ ਇਹਨਾਂ ਨੇ ਕਿਹਾ ਸੀਗਾ ਕਿ ਕਿਸਾਨਾਂ ਦੀ ਖੁਸ਼ਹਾਲੀ ਲਈ ਬਣਾਈ ਜਾਏਗੀ ਨਹਿਰ, ਇਹ ਪਰ ਕਿਸਾਨਾਂ ਦੀ ਬਰਬਾਦੀ ਦਾ ਸਾਬਤ, ਬਿਲਕੁਲ ਜੀ ਬਰਬਾਦੀ ਸਾਬਤ ਲੱਗਦਾ ਹੈ, ਇਹ 'ਚ ਪ੍ਰਸ਼ਾਸਨ ਜ਼ਿੰਮੇਵਾਰ ਹੈ। ਬਿਲਕੁਲ ਜੀ, ਇਹ ਜਿੰਨਾ ਮੁਕੇਰੀਆਂ ਦੇ ਵਿੱਚ ਤਬਕਾ ਬੈਠਾ ਨਾ ਜੀ, SDO ਤੋਂ ਲੈ ਕੇ JEE ਤੱਕ ਜਾਂ ਪਟਵਾਰੀ ਜਿੰਨੇ ਵੀ ਹੈਗੇ ਨੇ, ਇਹ ਸਭ ਇਹਦੇ ਵਿੱਚ ਇਨਵੋਲਵ ਨੇ। ਔਰ ਮੈਂ ਇਹਨਾਂ ਨੂੰ ਬਾਰ ਬਾਰ ਕਹਿੰਦਾ ਰਿਹਾ ਜੀ, ਇਹਨਾਂ ਨੂੰ ਪਟਵਾਰੀ ਸਾਹਿਬ ਨੂੰ ਮੈਂ 5 ਵਾਰੀ ਫੋਨ ਕੀਤਾ ਪਿਛਲੇ ਹਫ਼ਤੇ, 6 ਵਾਰੀ ਇਹਨਾਂ ਨੇ ਮੇਰਾ ਕੋਈ ਫੋਨ ਨਹੀਂ ਚੱਕਿਆ। ਅੰਕਿਤ ਜੇਈ ਨੂੰ ਮੈਂ ਕੀਤਾ ਤਾਂ ਮੈਨੂੰ ਕਹਿੰਦਾ ਜੀ ਮੈਂ ਸਵੇਰੇ ਕਹਿੰਦਾ JCB ਭੇਜਾਂਗਾ, ਉਹ ਅੱਜ ਸਵੇਰ ਹੋ ਰਹੀ ਹੈ ਜੀ ਪਿਛਲੇ ਹਫ਼ਤੇ ਦੀ, ਨਹੀਂ ਤਾਂ ਇਹਨਾਂ ਦੇ ਫੋਨ ਦੇ ਉੱਤੇ ਰਿਕਾਰਡਿੰਗ ਦੇਖੋ ਮੇਰੀ। ਕਾਰਨ ਲੱਗਦਾ ਕਿ ਜਿਹੜਾ ਨਹਿਰ ਦਾ ਕੰਮ ਅਧੂਰਾ ਛੱਡਤਾ ਇਹਦੇ ਕਰਕੇ ਸਾਰਾ ਕੰਮ? ਬਿਲਕੁਲ ਜੀ, ਇਹਨਾਂ ਨੇ ਇੱਥੇ ਪੱਕੀ ਬਣਾ ਕੇ, ਆਹ ਤੁਸੀਂ ਦੇਖ ਰਹੇ ਹੋ ਜੀ ਇੱਥੇ ਪੱਕੀ ਬਣੀ ਹੋਈ ਹੈ, ਅੱਗੇ ਮੇਰੇ ਖਿਆਲ ਨਾਲ ਇਹਨਾਂ ਨੇ ਇੱਕ 100 ਮੀਟਰ ਅੱਗੇ JCB ਦੇ ਨਾਲ ਕੱਢ ਕੇ ਅੱਗੇ ਟੇਲ ਆਉਂਦੀ ਹੈ, ਟੇਲ 'ਤੇ ਬੰਦ ਕਰ ਦਿੱਤਾ, ਨਾ ਇਹਨਾਂ ਨੇ ਰੋਡ ਕ੍ਰੋਸ ਕੀਤਾ ਹੈ, ਨਾ ਅੱਗੇ ਖਾਲਾ ਬਣਾਇਆ ਇਹਨਾਂ। ਕੀ ਮੰਗ ਕਰਦੇ ਹੋ ਭਗਵੰਤ ਮਾਨ ਸਰਕਾਰ ਤੋਂ? ਸਾਨੂੰ ਇਹੀ ਹੈ ਇਹਦਾ ਮੁਆਵਜ਼ਾ ਦਿੱਤਾ ਜਾਏ ਔਰ ਇਹਨਾਂ ਦੇ ਐਕਸ਼ਨ ਲਿਆ ਜਾਏ। ਅੱਗੇ ਪਾਣੀ ਦੱਸਣ ਕਿੱਥੇ ਜਾਂਦਾ, ਇੱਥੇ ਸਾਡੀਆਂ ਫਸਲਾਂ ਨੇ ਰਾਤ ਡੁੱਬ ਜਾਣਗੀਆਂ, ਅਸੀਂ ਕੌਣ ਜ਼ਿੰਮੇਵਾਰ ਹੈ? ਆ ਜ਼ਿਮੀਦਾਰ ਨੇ ਝੋਨਾ ਲਾਇਆ ਉਹਦਾ ਸਾਰਾ ਡੁੱਬ ਗਿਆ, ਇਹ ਮਹਿਕਮਾ ਸੁੱਤਾ ਪਿਆ, ਪਾਣੀ ਛੱਡੀ ਜਾਂਦਾ ਅੰਨੇ ਵਾ, ਬਿਲਕੁਲ ਨਲੈਕੀ, 100% ਨਲੈਕੀ ਮਹਿਕਮੇ ਦੀ। ਇੱਕ ਵੀ ਖਾਲਾ ਨਹੀਂ ਦਿੱਤਾ ਮਹਿਕਮੇ ਨੇ, ਜੇ ਇੱਕ ਵੀ ਖਾਲਾ ਸਾਡੇ ਰੋਡ ਤੇ ਹੈਗਾ ਸਾਨੂੰ ਦੱਸ ਦੇਣ, ਅਸੀਂ ਕਿੱਥੇ ਖਾਲਾ ਦੇ ਕੇ ਕਿਹੜੀ ਪੈਲੀ ਨੂੰ ਪਾਣੀ ਭੇਜਿਆ? ਇਹ ਜ਼ਿਮੀਦਾਰਾਂ ਨੂੰ ਹੀ ਪਰੇਸ਼ਾਨ ਕਰਦੇ ਪਏ ਨੇ ਸਾਰੇ। ਸਰਪੰਚ ਸਾਹਿਬ ਕੀ ਮੰਗ ਕਰਦੇ ਹੋ ਭਗਵੰਤ? ਅਸੀਂ ਮੰਗ ਕਰਦੇ ਆ ਕਿ ਭਗਵੰਤ ਮਾਨ ਸਾਹਿਬ ਨੂੰ ਕਿ ਇੱਕ ਵਾਰੀ ਚੈੱਕ ਕਰੋ, ਤੁਸੀਂ ਵਾਅਦਾ ਤਾਂ ਪੂਰਾ ਕਰ ਦਿੱਤਾ ਆਪਣਾ, ਅੱਗੇ ਆਣ ਕੇ ਜ਼ਿਮੀਦਾਰਾਂ ਦੀਆਂ ਪ੍ਰੋਬਲਮਾਂ ਵੇਖੋ ਕਿ ਕਿੱਧਰ ਨੂੰ ਪਾਣੀ ਜਾਂਦਾ ਹੈ, ਪਾਣੀ ਕਿੱਥੇ ਭੇਜਦਾ, ਤੁਸੀਂ ਚੈੱਕ ਕਰੋ, ਨਾਲ ਲਿਖ ਕੇ ਦਿਓ ਕਿ ਕਿੱਥੇ ਪਾਣੀ ਜਾਂਦਾ, ਸਾਨੂੰ ਜੇਈ ਸਾਹਿਬ ਜਵਾਬ ਦੇਣ ਆਣ। ਮੇਰਾ ਨਾਮ ਗੁਰਦੀਪ ਸਿੰਘ ਜੀ। ਕੀ ਸਮੱਸਿਆ ਕੀ ਹੈਗੀ ਹੈ? ਸਮੱਸਿਆ ਨਹਿਰ ਬਣਾ ਕੇ ਗਏ ਆ ਅਤੇ ਇੱਥੇ ਤੱਕ ਆਣ ਕੇ ਐਂਡ ਕਰ ਦਿੱਤਾ, ਕੋਈ ਨਿਕਾਸ ਪਾਣੀ ਦਾ ਕੋਈ ਨਹੀਂਗਾ, ਖੁਦ ਵੀ ਦੇ ਸਕਦੇ ਤੁਸੀਂ, ਕੋਈ ਨਿਕਾਸ ਨਹੀਂ, ਮੇਰਾ ਵੀ ਝੋਨਾ 2 ਕਿੱਲੇ ਡੁੱਬਿਆ। ਕਿੰਨਾ ਨੁਕਸਾਨ ਹੋਇਆ ਹੈਗਾ ਤੁਹਾਡਾ? ਨੁਕਸਾਨ 2 ਕਿੱਲੇ ਝੋਨਾ ਦੇਖ ਲਓ ਡੁੱਬਿਆ ਪਿਆ ਪਾਣੀ ਦਾ ਇਸ ਵੇਲੇ। ਨੁਕਸਾਨ ਹੋਇਆ ਕੀ ਕਾਰਨ ਰਿਹਾ? ਇਹ ਜੀ ਵਰਖਾ ਪੈ ਗਈ ਨਾ ਵੱਧ, ਤਾਂ ਕਰਕੇ ਲੋਕਾਂ ਦੇ ਜ਼ਮੀਨਾਂ ਵਿੱਚ ਪਾਣੀ ਚੱਲ ਗਿਆ। ਹਾਂਜੀ, ਅਤੇ ਆਪਣਾ ਜਿਹੜਾ ਨਹਿਰ ਵਿੱਚ ਪਾਣੀ ਛੱਡਿਆ ਸੀ ਉਹ ਤਾਂ ਪਿੱਛੋਂ ਹੀ ਹੈ, ਅਤੇ ਜਿਹੜਾ ਪਾਣੀ ਹੈ ਨਵੀਂ ਨਹਿਰ ਬਣਨ ਕਰਕੇ ਪਾਣੀ ਦਾ ਫਲੋ ਵੀ ਵੱਧ ਗਿਆ, ਅਤੇ ਇਹ ਜਿਹੜਾ ਪਾਣੀ ਸਾਰਾ ਇਕੱਠਾ ਹੋਇਆ ਸਾਰੇ ਵਰਖਾ ਦਾ ਹੀ ਹੈ। ਜੀ ਸਾਹਿਬ, ਜਿਹੜੇ ਖਾਲਿਆਂ ਦੀ ਗੱਲ ਕੀਤੀ ਜਾ ਰਹੀ ਕਿ ਖਾਲੇ ਇਨਕੰਪਲੀਟ ਕਰਕੇ ਨਹਿਰ ਦਾ ਕੰਮ ਅਧੂਰਾ ਛੱਡ ਦਿੱਤਾ ਗਿਆ, ਕੀ ਕਾਰਨ ਹੈ? ਖਾਲੇ ਜਿਹੜੇ ਹੈਗੇ ਆ ਆਪਣੇ ਜਿਹੜੇ ਇਨਕੰਪਲੀਟ ਹੈ ਉਹ ਗੈਰ ਸਕੀਮੀ ਨੇ, ਉਹ ਅਤੇ ਆਪਾਂ ਜ਼ਿਮੀਦਾਰਾਂ ਨੂੰ ਮਨਾ ਰਹੇ ਹਾਂ ਕਿ ਆਪਣੇ ਖਾਲੇ ਕੱਢਣ ਤਾਂ ਹੀ ਪਾਣੀ ਦਾ ਚੰਗੀ ਤਰ੍ਹਾਂ ਨਿਕਾਸ ਹੋ ਪਾਏਗਾ। ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਚੁੱਕਿਆ, ਕੀ ਉਹਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਏ? ਹਾਂਜੀ, ਜਿਹੜਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ ਪੂਰਾ ਪੂਰਾ, ਅਤੇ ਇਹਦਾ ਮੈਂ ਕਰਾਂਗਾ ਜੀ ਹੱਲ ਪੱਕਾ, ਨਾਲੇ ਕੱਲ੍ਹ ਨੂੰ ਪਟਵਾਰੀ ਨੂੰ ਲੈ ਕੇ ਆਵਾਂਗਾ ਮੌਕੇ 'ਤੇ, ਅਤੇ ਇਹਦਾ ਜਿਹੜਾ ਵੀ ਖਾਲ ਜਾਂਦਾ ਹੈ ਅਤੇ ਜਿਹੜੀ ਅੱਗੇ ਉਹਦੀ ਖਾਲ ਦੀ ਬ੍ਰਾਂਚਾਂ ਹੈ ਉਹ ਸਾਰੇ ਆਪਾਂ ਕਢਾਵਾਂਗੇ।